सबे वक्त सबे कर वेला कालक याद दिले में मौला तस्बी याद करो दस मर्दन सुन्नत सील बंदान बरा दिल में जानू सब फिलहाला खिलकाना ब्रदर हमू जंजाला वीर मलक उम्रे फनाया एक मुकाम खुदाई दरा सगली जान करो मौदीफा बद अमल छोड़ करत खूजा खुदाए एक बूझ देवो बांगा बुरगु बरखुरदार खरा अमल कर धरती बीज शब्दों कर सच की आप नित दे पानी वे किरसानी मान जमाल बेस्त दो जक मूड़े वजानी मत के जान से गली पाया मत जान से गली पाया माल के माने रूप की शोभा इत बिद जन्म गवाया सबे वक्त सबे कर वेला खालक याद दिले में मौला तस्बी याद करो दस मर्दन सुन्नत सील बंदान बरा परम सम्मान योग गुरु रूप साध संगत जी गज बज के फतेह बुलाओ जी वाहे गुरु जी का खालसा वाहे गुरु जी की फतेह। अजकल जिस तरह के दास ने पहला भी सांझ किते बचन आप जी दे नाल के इस्लामिक वीरां दा रमज़ान दा महीना पावे है कि यह 30 रोजे रखते ने चंद्रमा की डायरेक्शन के मुताबक उसकी रोशनी के मुताबक दास नूं याद है करीब 25-30 साल पहला जदों हजूर साहब गया बिदर गया तो उतों के ज्ञानी जी के नाल मेरी मुलाकात हुई। उन्होंने दिनों में सुभाविक ईद के दिन से तो जो भी दास उदे बिदर दर्शन मिले करन गया तो मनु कुदरती गल है कि जो मेरा थोड़ा गुरबाणी के नाल शौक सीगा थोड़े बहुत मनु गुरु ग्रंथ साहब के जो शब्द से याद सके तो मनु कहंदा कि जी आओ आज ईद का दिन हैगा तो सानू उत्थे मस्जिद दे विच बुलाया हैगा आ ते आपां भी जाके कुछ विचार गुरु ग्रंथ साहब के बारे कुछ असी उन्हां दे विचार भी सुनीए कुछ असी अपने विचार भी उन्हां दे अगे दसीए कि किदा सांझी वालता हैगी है कि श्री गुरु ग्रंथ साहब से एक सांझा गुलदस्ता हैगा जिहदे विच कि मुस्लिम पीर फकीर हिंदू ब्राह्मण सारे पंडित शूद्रकर सारे बैठे जिंदी बाणी हैगी है तो कुदरती गल है फिर मेरा भी मन च थोड़ा शौक बन गया कि क्यों ना जाके मस्जिद विच देखे जाके तो जड़े दास दे नाल भाई साहब जी मैनू ज्ञानी जी गुरुद्वारे साहब इधर दे सीगे नाल लैके गए सीगे तो बड़े असं उत्थे बैठे तो जाके उन्होंने भी अपने इस्लाम के बारे दसिया कि इदा सूरज चंद्रमा की किरणा के मुताबक चंद्रमा की रोशनी के मुताबक असी अपना रोजा सवेरे रखते हैं जिस तरह के दास भी एक इस्लामिक देशों से रहा है तो कुदरती गल है कि जे श्री गुरु ग्रंथ साहब के शब्द ने गुरबाण के आधार से इस्लाम के जड़े कि प्यार वार्ता जो शब्द ने क्योंकि गुरु साहब ने किसी भी धर्म को खंडा नहीं किया और उन्होंने दसिया हैगा आ कि भाई एक तुम अपने मन के हर वेल एक मौला खुदा रहमत न अपना शुकराना करो तो गुरबाणी कहती कि सबे वक्त सबे कर वेला खालक याद दिले मैं मौला मौला कहते ने परवतगार न यह भी मौला मेरे गुरु प्यारी सतसंगत बैठी है ना ये मगरे एक रब के रूप बैठे हुए ने तो कहते ने कि सबे वक्त सबे कर वेला खालक याद मतलब हर घड़ी आठ पैर सिमरो मतलब कहते ना कि पूरे गुरकस उपदेश हर वेले तू एक मालक नू याद कर तेरे जेडे करम ने ना उन तू अमल बना तेरे करमा नू तेरे करमा नू तू एक धरती बना एक भूहे बना
ਇਹਦੇ ਵਿੱਚ ਕੀ ਲਗਾਉਣਾ ਕਿ ਸੱਚ ਕੀ ਆਪ ਨਿਤ ਦੇ ਪਾਣੀ ਤੇਰੇ ਦਿਲ ਦੇ ਵਿੱਚ ਮਾਲਕ ਦੀ ਯਾਦ ਹਰ ਵੇਲੇ ਤੈਨੂੰ ਸਿਮਰਨ ਦੀ ਯਾਦ ਤੈਨੂੰ ਹਰ ਵੇਲੇ ਫਿਕਰ ਰਵੇ ਕਿ ਸਭੇ ਵਕਤ ਸਭੇ ਘਰ ਵੇਲਾ ਖਾਲਕ ਯਾਦ ਇਹ ਮਨ ਮੇਰੇ ਤੂੰ ਸਦਾ ਰਹੋ ਹਰਨਾਲੇ ਤੇ ਤੇਰੇ ਮਨ ਦੇ ਵਿੱਚ ਇੱਕ ਮਾਲਕ ਦੀ ਯਾਦ ਹਮੇਸ਼ਾ ਸਦਾ ਤਾਜ਼ੀ ਬਣੀ ਰਹਿਣੀ ਚਾਹੀਦੀ ਹੈਗੀ ਆ ਤਾਂ ਕੀ ਕਹਿੰਦੇ ਨੇ ਤੇ ਤਸਬੀਹ ਕੀ ਹੈਗੀ ਆ ਤਸਬੀਹ ਕਹਿੰਦੇ ਨੇ ਕਿ ਜਿਹੜੀ ਅਸੀਂ ਮਾਲਾ ਫੇਰਦੇ ਹਾਂ ਨਾ ਤਸਬੀਹ ਯਾਦ ਕਰੋ ਦਸ ਮਰਦਨ ਮਰਦਨ ਕਹਿੰਦੇ ਨੇ ਮਰਦ ਗੁਰਬਾਣੀ ਦੇ ਵਿੱਚ ਨਾ ਇਹਨਾਂ ਨੂੰ ਕਦੀ ਕਦੀ ਇਸਤਰੀ ਬਾਰੇ ਜਾਂ ਮਰਦਾਂ ਬਾਰੇ ਕਿਹਾ ਅਤੇ ਜਿਹੜੇ ਸਾਡੇ ਅੰਦਰ ਪੰਜ ਜਿਹੜੇ ਦਸ ਇੰਦਰੇ ਨੇ ਨਾ ਜਿਹੜੇ ਨੌ ਪ੍ਰਗਟ ਨੇ ਦਸੋਂ ਗੁਪਤ ਹੈਗਾ ਆ ਅਤੇ ਕਹਿੰਦੇ ਕਿ ਇਹਨਾਂ ਦੇ ਇਹਨਾਂ ਤੂੰ ਸਹਿਜ ਰੱਖ ਵਿਕਾਰਾਂ ਵੱਲੋਂ ਪਰਹੇਜ਼ ਰੱਖ ਤੂੰ ਕਾਮ ਕ੍ਰੋਧ ਵੱਲੋਂ ਆਪਣੇ ਆਪ ਨੂੰ ਹੰਕਾਰ ਵੱਲੋਂ ਨਮਰਤਾ ਵੱਲੋਂ ਤੂੰ ਆਪਣਾ ਧਿਆਨ ਰੱਖਣਾ ਹੈਗਾ ਆ ਇਹ ਤੇਰੀ ਤਸਬੀਹ ਹੋਵੇ ਤਸਬੀਹ ਯਾਦ ਕਰੋ ਦਸ ਮਰਦਨ ਸੁਨਤ ਸੀਲ ਬੰਦਾਨ ਬਰਾ ਜਦੋਂ ਦਾਸ ਨੇ ਮਸਜਿਦ 'ਚ ਉਹਨਾਂ ਗੁਰਮੁਖਾਂ ਦੇ ਨਾਲ ਇਸਲਾਮਿਕ ਵੀਰਾਂ ਦੇ ਨਾਲ ਕਿਉਂਕਿ ਈਦ ਮਨਾਉਣੀ ਸੀਗੀ ਬਿੱਦਰ ਜਿਹੜਾ ਕਿ ਆਪ ਜੀ ਨੂੰ ਪਤਾ ਹੈਗਾ ਕਿ ਮਹਾਰਾਸ਼ਟਰ ਦੇ ਵਿੱਚ ਵੀ ਅੰਧ ਪੈ ਗਿਆ ਆ ਇਹ ਬਾਰਡਰ ਇਲਾਕਾ ਪੈਂਦਾ ਹੈਗਾ ਅਤੇ ਜਦੋਂ ਵੀ ਸਾਡੇ ਗੁਰਮੁਖ ਪਿਆਰੇ ਕਦੇ ਵੀ ਹਜ਼ੂਰ ਸਾਹਿਬ ਜਾਂਦੇ ਨੇ ਤਾਂ ਜ਼ਾਹਿਰ ਆ ਫਿਰ ਉਹ ਬਿੱਦਰ ਵੀ ਦਰਸ਼ਨ ਕਰਨ ਜਾਂਦੇ ਜੇ ਕੋਈ ਹੈਦਰਾਬਾਦ ਤੋਂ ਫਲਾਈਟ ਤੋਂ ਆਉਂਦਾ ਹੈਗਾ ਆ ਤਾਂ ਪਹਿਲਾਂ ਬਿੱਦਰ ਘਰ ਆਉਂਦਾ ਹੈ ਕਦੇ ਵੀ ਗੁਰਮੁਖ ਪਿਆਰੇ ਨੇ ਕਿਸੇ ਵੀ ਧਾਰਮਿਕ ਯਾਤਰਾ ਜਾਣਾ ਹੋਵੇ ਤਾਂ ਜਿੱਥੇ ਕਿ ਦਾਸ ਦਿੱਲੀ ਦੇ ਗੁਰਦੁਆਰਾ ਵਾਹਿਗੁਰੂ ਨਿਵਾਸ ਵੇਖੇ ਪੱਛਮੀ ਵਿਹਾਰ ਵੇਖੇ ਸੇਵਾ ਕਰਦਾ ਹੈਗਾ ਆ ਉੱਥੇ ਜ਼ਰੂਰ ਸੰਪਰਕ ਕਰੋ ਕੀ ਤੁਸੀਂ ਪਾਕਿਸਤਾਨ ਦੀ ਯਾਤਰਾ 'ਤੇ ਜਾਣਾ ਹੈਗਾ ਆ ਤੁਸੀਂ ਕਹਿੰਦੇ ਆਪਣੇ ਹੇਮਕੁੰਟ ਸਾਹਿਬ 'ਤੇ ਯਾਤਰਾ ਜਾਣਾ ਸ਼੍ਰੀ ਹਰਿਮੰਦਰ ਸਾਹਿਬ ਜਾਣਾ ਨਾਂਦੇੜ ਹਜ਼ੂਰ ਸਾਹਿਬ ਬਿੱਦਰ ਕਿਤੇ ਵੀ ਜਾਣਾ ਹੈਗਾ ਆ ਤਾਂ ਜ਼ਰੂਰ ਉੱਥੇ ਪੂਰੇ ਇਸ਼ਤਿਹਾਰ ਬਣੇ ਨੇ ਔਰ ਜਿਹੜੇ ਵੀ ਗੁਰਮੁਖ ਪਿਆਰੇ ਵੱਖਰੇ ਵੱਖਰੇ ਹਿੰਦੁਸਤਾਨ ਦੇ ਸ਼ਹਿਰਾਂ ਦੇ ਵਿੱਚੋਂ ਉਪਰਾਲੇ ਕਰਕੇ ਜਾਂ ਜਿਸ ਤਰ੍ਹਾਂ ਯੂਕੇ ਦੇ ਵਿੱਚੋਂ ਕੋਈ ਟਰੈਵਲ ਏਜੰਸੀ ਹੈਗੇ ਨੇ ਕੈਨੇਡਾ ਦੇ ਵਿੱਚੋਂ ਹੈਗੀਆਂ ਨੇ ਅਤੇ ਉੱਥੇ ਸਾਡੇ ਸੰਪਰਕ ਹੈਗੇ ਨੇ ਤਾਂ ਪੂਰਾ ਆਪ ਜੀ ਨੂੰ ਘੱਟ ਤੋਂ ਘੱਟ ਪਰੇਸ਼ਾਨੀ ਦੇ ਨਾਲ ਤਾਂ ਪੂਰਾ ਪ੍ਰਬੰਧ ਕੀਤਾ ਜਾਵੇਗਾ ਅਤੇ ਦਾਸ ਜਦੋਂ ਮਸਜਿਦ 'ਚ ਬੈਠਾ ਸਾਹਮਣੇ ਮੇਰੇ ਇਸਲਾਮਿਕ ਵੀਰ ਬੈਠੇ ਹੋਏ ਨੇ ਤਾਂ ਦਾਸ ਨੂੰ ਬੜੀ ਹੈਰਾਨਗੀ ਹੋਈ ਹੁਣ ਇਹ ਤਾਂ ਪੁਰਾਣੀ ਗੱਲ ਹੈਗੀ ਆ ਪਰ ਹੁਣ ਤਾਂ ਕਈ ਵਾਰੀ ਦੁਬਈ ਦੇ ਸਰਕਾਰਾਂ ਨੇ ਵੀ ਆਪਣੇ ਮਸਜਿਦ ਸਾਨੂੰ ਵੀ ਬੁਲਾਇਆ ਉਹ ਵੀ ਸਾਡੇ ਗੁਰਦੁਆਰੇ ਸਾਹਿਬ ਦੇ ਚੱਕ ਨਮਾਜ਼ ਆਪਣਾ ਪੜ੍ਹ ਕੇ ਰੋਜ਼ਾ ਖੋਲ੍ਹਦੇ ਨੇ ਅਤੇ ਗੁਰਬਾਣੀ ਕਹਿੰਦੇ ਕਿ ਤਸਬੀਹ ਯਾਦ ਕਰੋ ਦਸ ਮਰਦਨ ਸੁਨਤ ਸੀਲ ਬੰਦਾਨ ਬਰਾ ਦਿਲ ਮੇ ਜਾਨੋ ਸਭ ਫਿਲਾਲਾ ਖਿਲਖਾਲਾ ਬ੍ਰਦਰ ਹਮੂ ਜੰਜਾਲਾ ਮੇਰ ਮਲਕ ਉਮਰੇ ਫਨਾਇਆ ਏਕ ਮੁਕਾਮ ਖੁਦਾਏ ਦਰਾ ਆਖੋ ਸਤਨਾਮ ਸ਼੍ਰੀ ਵਾਹਿ ਕਿਉਂਕਿ ਤੂੰ ਆਪਣੇ ਦਿਲ 'ਚ ਤੈਨੂੰ ਜਦੋਂ ਡਰ ਰਹੇਗਾ ਕਿ ਮੌਤ ਦਾ ਡਰ ਮੈਂ ਸੰਸਾਰ ਤੋਂ ਕੁਛ ਕਰ ਜਾਣਾ ਮੇਰੇ ਨਾਲ ਕੁਛ ਨਹੀਂ ਜਾਣਾ ਹੈਗਾ ਤਾਂ ਗੁਰਬਾਣੀ ਕਹਿੰਦੇ ਕਿ ਦਿਲ ਮੇ ਜਾਨੋ ਸਭ ਫਿਲਹਾਲਾ ਅਤੇ ਤੇਰਾ ਜਿਹੜਾ ਸੰਸਾਰ ਵਿੱਚ ਤੂੰ ਆਪਣੇ ਦਿਲ 'ਤੇ ਇਹੀ ਸਮਝ ਲੱਗ ਕੇ ਹਰ ਚੀਜ਼ ਜਿਹੜੀ ਨਾਸਵੰਤ ਹੈਗੀ ਆ ਜਦੋਂ ਤੇਰੇ ਅੰਦਰ ਦਿਲ 'ਚੋਂ ਡਰ ਹੋਏਗਾ ਨਾ ਕਿ ਸੋਈ ਮੌਲਾ ਜਿਨ ਜਗ ਮੌਲਿਆ ਹਰਿਆ ਕੀ ਆ ਸੰਸਾਰੋ ਆਪ ਖਾਕ ਬੰਦ ਰਹਾਏ ਤਨ ਸਿਰਜਨ ਹਾਰੋ ਉਹ ਮੌਲਾ ਜਿਹਨੇ ਸ੍ਰਿਸ਼ਟੀ ਨੂੰ ਬਣਾਇਆ ਕਿਹਦੇ ਨੇ ਕਿਸ ਤਰ੍ਹਾਂ ਬਣਾਇਆ ਆਪ ਖਾਕ ਮਤਲਬ ਮਿੱਟੀ ਅਤੇ ਅੱਗ ਦੇ ਨਾਲ ਪਾਣੀ ਦੇ ਮਿਲਾ ਕੇ ਭਾਂਡਾ ਬਣਾਇਆ ਉਹ ਲੋਕ ਮਸਜਿਦ ਸੁਣ ਕੇ ਬੜੇ ਹੈਰਾਨ ਹੋਏ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਤਰ੍ਹਾਂ ਦੀ ਬਾਣੀ ਹੈਗੀ ਆ ਕਿ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਿ ਅਲੈ ਅਗਮ ਖੁਦਾਈ ਬੰਦੇ ਛੋੜ ਖਿਆਲ ਦੁਨੀਆ ਕੇ ਧੰਦੇ ਹੋਏ ਪੇ ਕਾਕ ਫਕੀਰ ਮੁਸਾਫਰ ਇਹ ਦਰਵੇਸ਼ ਕਬੂਲ ਤਰਾ ਕਿ ਸੱਚ ਨਿਵਾਜ ਯਕੀਨ ਮੁਸੱਲਾ ਮਨਸਾ ਮਾਰ ਨਿਵਾਰੋ ਵਾਸਾ ਦੇਹ ਮਸੀਤ ਮਨ ਮੌਲਾਣਾ ਕਲਮ ਖੁਦਾਈ ਪਾ ਖਰਾ ਸੱਚ ਕਮਾਵੇ ਸੋਈ ਕਾਜੀ ਜੋ ਦਿਲ ਸੋਜੇ ਸੋਈ ਹਾਜੀ ਸੋ ਮੁੱਲਾ ਬਨੋ ਨਿਵਾਰੇ ਸੋ ਦਰਵੇਸ਼ ਜਿਸ ਸਿਫਤ ਤਰਾ ਕਿਤਨਾ ਦੇਖੋ ਗੁਰਬਾਣੀ ਦੇ ਵਿੱਚ ਸਾਂਝੀ ਵਾਸਤਾ ਪ੍ਰੇਮ ਦਾ ਸਲੋਕ ਹੈਗਾ ਆ ਪਰ ਪਤਾ ਨਹੀਂ ਸਾਡੇ ਲੀਡਰ ਕਹਿ ਲਓ ਜਾਂ ਸਾਡੇ ਅਕਲਾਂ ਦੇ 'ਚ ਕੀ ਵੜਿਆ ਹੈਗਾ ਆ ਕਿ ਲੋਕਾਂ ਦੇ ਭੜਕਾਓ ਦੇ ਵਿੱਚ ਜਾ ਕੇ ਅਸੀਂ ਦੋ ਧਰਮਾਂ ਦੇ ਲੋਕ ਇੱਕੋ ਧਰਮ ਦੇ ਦੋ ਫਿਰਕਿਆਂ ਦੇ ਲੋਕ ਜਿਹੜੇ ਕਿ ਲੜ ਪੈਂਦੇ ਨੇ ਦੇਖ ਲਓ ਅੱਜ ਖਾੜੀ ਦੇਸ਼ਾਂ ਦੇ ਵਿੱਚ ਇੱਕੋ ਧਰਮ ਦੇ ਦੋ ਫਿਰਕੇ ਆਪਣੇ ਵਿਚਾਰ ਰੱਖਣ ਵਾਲੇ ਇਹ ਸਾਰਾ ਖਾੜੀ ਦੇਸ਼ ਪਰਸ਼ਨ ਦੇਸ਼ ਜਿਤਨੇ ਵੀ ਹੈਗੇ ਨੇ ਸਾਰੇ ਇਸਲਾਮ ਨੂੰ ਮੰਨਣ ਵਾਲੇ ਨੇ ਪਰ ਆਪ ਜੀ ਦੇਖ ਹੀ ਲਵੋ ਕਿ ਕਿਸ ਤਰ੍ਹਾਂ ਇਹਨਾਂ ਦੇ ਇਤਿਹਾਸ ਦੇ ਪਿੱਛੋਂ 20-30-40 ਸਾਲ ਦੇ ਇਤਿਹਾਸ ਦੇਖ ਲਵੋ ਕਿ ਕਿਸ ਤਰ੍ਹਾਂ ਇਹਨਾਂ ਲੀਡਰ ਜਿਹੜੇ ਨੇ ਜ਼ੁਲਮ ਕਰਦੇ ਨੇ ਦੁਨੀਆ ਤੋਂ ਡਰਦੀ ਹੈਗੀ ਆ ਪਰ ਜਦੋਂ ਭੈੜਾ ਸਮੇਂ ਆਉਂਦਾ ਹੈਗਾ ਆ
ਤਾਂ ਇਹਨਾਂ ਨੂੰ ਖੁੱਡਾਂ 'ਚ ਫੜ ਕੇ ਲੀਡਰਾਂ ਨੂੰ ਕੱਢ ਕੇ ਨਾ ਗੋਲੀਆਂ ਨਾਲ ਮਾਰਿਆ ਜਾਂਦਾ ਹੈ। ਤਾਂ ਕਿਉਂ ਨਾ ਅਸੀਂ ਆਪਣੇ ਮਨ ਦੇ 'ਚ ਸੋਚੀਏ ਇਹ ਕਿ ਸਭੇ ਵਕਤ ਸਭੇ ਕਰ, ਸਭੇ ਵਕਤ ਸਭੇ ਕਰ ਵੇਲਾ ਖਾਲਕ ਯਾਦ ਦਿਲੇ ਮੈਂ ਮੌਲਾ, ਕਿ ਆਪਣੇ ਮੌਲਾ ਨੂੰ ਯਾਦ ਕਰੋ, ਤੇਰੇ ਕਰਮ ਚੰਗੇ ਹੋਣ। ਗੁਰਬਾਣੀ ਕਹਿੰਦੇ ਕਿ ਅਮਲ ਕਰ ਧਰਤੀ ਬੀਜ ਸ਼ਬਦੋ ਕਰ ਸੱਚ ਕੀ ਆਪ ਨਿਤ ਦੇ ਪਾਣੀ। ਉਹ ਇੱਕ ਇਨਸਾਨ ਇਮਾਨ ਜਮਾਇ ਲੈ ਬਿਸਤ ਦੋਜਕ ਮੂੜੇ ਇਹ ਜਾਣੀ। ਗੁਰਬਾਣੀ ਕਿਸ ਤਰ੍ਹਾਂ ਤੁਹਾਨੂੰ ਮਾਰਗ ਦੱਸਦੀ ਹੈਗੀ ਹੈ। ਦਾਸ ਨੂੰ ਸੀਨ ਹਾਲੇ ਤੱਕ ਮੇਰੇ ਨਜ਼ਰ 'ਚੋਂ ਨਹੀਂ ਜਾਣਦਾ। ਸਾਰੇ ਮੁਸਲਮਾਨ ਵੀਰ ਈਦ ਮਨਾਉਣ ਦੀ ਖੁਸ਼ੀ ਦੇ ਵਿੱਚ ਆਏ ਹੋਏ ਨੇ, ਔਰ ਜਦੋਂ ਕਿ ਡਾਇਸ਼ ਦਿੱਤੇ ਉਹਦੇ ਵੀ ਚੰਗੇ ਚੰਗੇ ਮੌਲਵੀ ਸਾਹਿਬ ਜਿਹੜੇ ਵੀ ਸੀਗੇ ਸਾਰੇ ਬੈਠੇ, ਸਾਡਾ ਇਹ ਬੜਾ ਸਤਿਕਾਰ ਕੀਤਾ ਉਹਨਾਂ ਨੇ, ਅਤੇ ਸਾਨੂੰ ਵੀ ਬੜਾ ਅੱਛੇ ਤਰੀਕੇ ਨਾਲ ਦੱਸਿਆ। ਮੈਨੂੰ ਬੜਾ ਅੱਛਾ ਲੱਗਾ ਹੁਣ, ਬੜੀ ਪੁਰਾਣੀ ਗੱਲ ਹੈ, 20-25 ਸਾਲ ਹੋ ਗਏ। ਦਾਸ ਜਦੋਂ ਬਿੱਦਰ ਗਿਆ ਸੀਗਾ ਅਤੇ ਉੱਥੋਂ ਦੇ ਮੈਨੂੰ ਗੁਰਦੁਆਰੇ ਦੇ ਭਾਈ ਸਾਹਿਬ ਜੀ ਨਾਲ ਲੈ ਕੇ ਗਏ, ਕਹਿੰਦੇ ਕਿ ਚਲੋ ਵੀ ਅੱਜ ਅਸੀਂ ਮਸਜਿਦ 'ਚ ਜਾਣਾ ਈਦ ਮਨਾਉਂਦੇ ਲਈ, ਕਿਉਂਕਿ ਈਦ ਤਾਂ ਗੁਰੂ ਨਾਨਕ ਸਾਹਿਬ ਨੇ ਵੀ ਮਨਾਈ ਹੈਗੀ ਆ, ਅਸੀਂ ਤਾਂ ਈਦ ਰੋਜ਼ ਮਨਾਉਣੀ ਹੈ। ਜਦੋਂ ਉਸ ਅੱਲਾ ਦੀ ਖੁਦਾ ਦੀ ਬੰਦਗੀ ਕਰਾਂਗੇ, ਅਸੀਂ ਉਹਦੀ ਵਡਿਆਈ ਕਰਾਂਗੇ, ਕਿ ਅਸੀਂ ਤਾਂ ਅੱਜ ਈਦ ਮਨਾਈ ਹੈ। ਈਦ ਦਾ ਮਤਲਬ ਇਹ ਹੁੰਦਾ ਨਾ ਕਿ ਦਿਲ ਦੇ 'ਚ ਖੁਸ਼ੀ ਹੈਗੀ ਆ। ਖੁਸ਼ੀ ਦਾ ਮਤਲਬ ਕਿਸੇ ਨਵੇਂ ਕੱਪੜੇ ਪਾਵਾਂਗੇ, ਮਿਠਾਈ ਖਾਵਾਂਗੇ, ਯਾਰਾਂ ਦੋਸਤਾਂ ਕੋਲ ਜਾਵਾਂਗੇ, ਭੈਣ ਭਰਾਵਾਂ ਨੂੰ ਮਿਲਾਂਗੇ, ਉਹ ਸਾਡੇ ਘਰ ਆਉਣਗੇ, ਸਾਨੂੰ ਗਲੇ ਨਾਲ ਮਿਲਣਗੇ, ਤਾਂ ਸਾਡੇ ਪੁਰਾਣੇ ਗਿੱਲੇ ਸ਼ਿਕਵੇ ਜਿੰਨੇ ਹੋਣਗੇ ਸਾਰੇ ਮਿਟ ਜਾਣਗੇ। ਜੇਕਰ ਕੋਈ ਮਾੜਾ ਮੋਟਾ ਵੀ ਉਲਾਂਭਾ ਹੋਵੇਗਾ ਨਾ, ਤਾਂ ਕਿਉਂ ਨਾ ਅਸੀਂ ਸਾਂਝੀ ਵਾਲਤਾ ਰੱਖ ਕੇ ਆਪਸੀ ਪਿਆਰ ਦਾ ਅਸੀਂ ਸਬੂਤ ਵਧਾਈ ਅਸੀਂ। ਪਰ ਕਦੋਂ? ਪਹਿਲਾਂ ਤੇਰੇ ਆਪਣੇ ਕਰਮ ਹੋਣ, ਉਹ ਜੇ ਤੇਰੇ ਉਹੋ ਜਿਹੇ ਸੰਸਕਾਰ ਹੋਣ, ਤੇਰੇ ਅੰਦਰ ਉਹੋ ਜਿਹੀ ਭਾਵਨਾ ਹੋਵੇ। ਉਹ ਭਾਵਨਾ ਕਿਹੋ ਜਿਹੀ ਹੋਵੇ? ਗੁਰਬਾਣੀ ਦੇ ਦਰ 'ਤੇ ਕਹਿੰਦੇ ਕਿ ਅਮਲ ਕਰ ਧਰਤੀ। ਪਿਆਰੀ ਸੰਗਤ, ਤਵੱਜੋ ਦੇਣਾ, ਤੁਸੀਂ ਆਪਣੇ ਮਨ 'ਚ ਇਹੀ ਸੀਨ ਬਣਾ ਲਵੋ ਕਿ ਅੱਜ ਤੂੰ ਗੁਰੂ ਨਾਨਕ ਦੇ ਦਰ 'ਤੇ ਨਹੀਂ ਬੈਠਾ ਹੈ, ਅੱਜ ਤੇਰੇ ਆਤਮਕ ਤੌਰ 'ਤੇ ਤੂੰ ਕਿਸੇ ਮਸਜਿਦ 'ਤੇ ਜੇ ਬੈਠਾ ਹੈਗਾ ਆ, ਔਰ ਸਾਰੇ ਉੱਥੇ ਮੌਲਵੀ ਸਾਹਿਬ, ਕਾਜੀ ਸਾਹਿਬ, ਜਿਹੜੇ ਸ਼ੇਖ ਫਕੀਰ ਵਗੈਰਾ ਬੈਠੇ ਹੁੰਦੇ ਨੇ, ਸਾਰੇ ਜੇ ਉੱਥੇ ਬੈਠੋ, ਤੁਸੀਂ ਆਪਣੇ ਮਨ 'ਚ ਇਹੀ ਆਤਮਕ ਦ੍ਰਿਸ਼ਟੀ 'ਚ ਬਣਾਵੋ ਕਿ ਅੱਜ ਅਸੀਂ ਵੀ ਈਦ ਮਨਾਉਣੀ ਹੈਗੀ ਆ। ਤਾਂ ਗੁਰਬਾਣੀ ਕਹਿੰਦੇ ਕਿ ਅਮਲ ਕਰ ਧਰਤੀ ਬੀਜ ਸ਼ਬਦੋ ਕਰ ਸੱਚ ਕੀ ਆਪ ਨਿਤ ਦੇ ਪਾਣੀ। ਹੋਏ ਕਿਰਸਾਨ ਇਮਾਨ ਜਮਾਇ ਲੈ ਬਿਸਤ ਦੋਜਕ ਮੂੜੇ ਜਾਣੀ। ਕਿ ਤੈਨੂੰ ਪਾਈ ਦਰਗਾਹ ਨਰਕ ਸਵਰਗ ਤੇਰੀ ਕੋਲ ਆਪ ਹੀ ਪਛਾਣ ਹੋ ਜਾਵੇਗੀ। ਉਹ ਪਛਾਣ ਕਿੱਦੋਂ ਹੋਵੇਗੀ? ਕਿ ਤੇਰੇ ਅੰਦਰੋਂ ਅਮਲ ਕਰ ਧਰਤੀ, ਕਿ ਤੇਰੇ ਜਿਹੜੇ ਕਰਮ ਨੇ ਨਾ, ਤੇਰੇ ਰੋਜ਼ ਦੇ ਜਿਹੜੇ ਕਰਮ ਨੇ, ਉਹਨਾਂ ਤੋਂ ਭੂਹੇ ਬਣਾ। ਜਿੱਦਾਂ ਕਿਸਾਨ ਆਪਣਾ ਧਰਤੀ ਦੇ ਵਿੱਚ ਬੀਜ ਬੋਂਦਾ ਹੈ, ਪਾਣੀ ਸੁਹਾਗਾ ਦਿੰਦਾ ਹੈ, ਪਾਣੀ ਦਾ ਦਿੰਦਾ ਹੈ, ਸਾਰਾ ਕਰਦਾ ਹੈਗਾ ਆ, ਤਾਂ ਤੇਰੇ ਕਰਮ ਵੀ ਜਿਹੜੇ ਹੋਣਗੇ, ਤੇਰੇ ਜਿਹੜੇ ਅਮਲ ਨੇ, ਤੁਹਾਨੂੰ ਧਰਤੀ ਬਣਾ। ਉਸ ਧਰਤੀ ਦੇ ਵਿੱਚ ਤੇਰੇ ਕਰਮ ਧਰਤੀ ਦੇ ਵਿੱਚ ਤੂੰ ਸੱਚ ਦਾ ਤੂੰ ਬੀਜ ਬੋਣਾ, ਅਤੇ ਸੱਚ ਦਾ ਤੂੰ ਆਣ ਪਾਣੀ ਦੇਣਾ, ਤਾਂ ਉਹਦੇ ਨਾਲ ਕੀ ਹੋਵੇਗਾ ਕਿ ਤੇਰੇ ਅੰਦਰੋਂ ਇੱਕ ਸ਼ਰਧਾ ਪੈਦਾ ਹੋਵੇਗੀ। ਜਦੋਂ ਤੇਰੇ ਕਰਮ ਚੰਗੇ ਹੋਣਗੇ, ਪਹਿਲਾਂ ਤਾਂ ਕਰਮ ਤੇਰਾ, ਸਭ ਤੋਂ ਪਹਿਲਾਂ ਤੇਰੇ ਉਮਰ ਦੇ ਪੰਜ ਕਰਮ, ਪੰਜ ਵੇਲੇ ਜਿਹੜੇ ਤੇਰੇ ਨੇ ਨਾ, ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਅੱਲਾ ਦੀ ਬੰਦਗੀ ਕਰਨੀ ਆ। ਅਵਲ ਸਿਫਤ ਦੂਜੀ ਸਾਬੋਰੀ ਤੀਜੀ ਹਲੇਮੇ ਚੌਥੇ ਖੈਰੀ।